ਜੀ ਦੋਸਤੋ ਸ਼ਾਮਲ ਭਾਈ ਨੇ ਤੁਹਾਨੂੰ ਇੱਕ ਜੋੜੇ ਦਾ ਸ਼ੌਕ ਕਰਵਾਉਣ ਲੱਗੇ ਨੇ। ਦਿਖਾਓ ਜੀ ਜ਼ਰਾ ਇਹਦੀ ਅੱਖ ਦਾ ਜਿਹੜਾ ਸ਼ੌਕ ਕਰਵਾਓ ਜ਼ਰਾ। ਇਹ ਦੋਸਤੋ ਕਿਹੜਾ ਜੋੜਾ ਸਾਜੀ ਤੁਹਾਡਾ ਹੈ? ਇਹ ਗੋਲਡਨ ਜੋੜਾ ਹੈ। ਇਹ ਨਾਰੇ ਇਹ ਨਾ ਤੁਹਾਨੂੰ ਇਹਦਾ ਪਰ ਕੁੰਦੇ ਦਾ ਵੀ ਜਰਾ ਦਿਖਾ ਦਿਓ। ਮਾਸ਼ਾਅੱਲਾ ਜੀ बड़ा ज़बरदस्त है। यह दूसरी साइड का भी जरा दिखा देना, दूसरी साइड का भी दिखाओ जरा। ज़बरदस्त माशाअल्लाह बड़ा ज़बरदस्त है। ये नाल दी मादी का भी साज कराना।